ਹੈਲੋ एवरीवन ਵੈਲਕਮ ਟੂ ਸਟੱਡੀ ਸ਼ੌਕਰਟਸ ਹੇਅਰ ਸਟੱਡੀ ਬਿਕਮਸ ਈਜ਼ੀਅਰ। ਤਾਂ ਆਪਾਂ ਪਹੁੰਚ ਚੁੱਕੇ ਹਾਂ ਡਿਸਟੈਂਸ ਐਜੂਕੇਸ਼ਨ ਡਿਪਾਰਟਮੈਂਟ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਆਫੀਸ਼ੀਅਲ ਵੈਬਸਾਈਟ ਤੇ ਡਿਸਟੈਂਸ ਐਜੂਕੇਸ਼ਨ ਡਿਪਾਰਟਮੈਂਟ ਵਾਲਿਆਂ ਲਈ ਸਪੈਸ਼ਲ ਤੋਂ ਫਸਟ ਸਮੈਸਟਰ ਤੇ ਔਰ ਸਮੈਸਟਰ ਦੇ ਜਿਹੜੇ ਐਗਜ਼ਾਮਸ 1 ਫਰਵਰੀ ਤੋਂ ਸ਼ੁਰੂ ਹੋ ਰਹੇ ਆ ਉਹਨਾਂ ਦੀ ਹਦਾਇਤਾਂ ਜਿਹੜੀਆਂ ਨੇ ਇੰਸਟਰਕਸ਼ਨਸ ਨੇ ਜਿਹੜੀਆਂ ਡਿਸਟੈਂਸ ਐਜੂਕੇਸ਼ਨ ਵਾਲਿਆਂ ਲਈ ਉਹ ਆ ਚੁੱਕੀਆਂ ਨੇ। ਤੁਸੀਂ ਦੇਖ ਸਕਦੇ ਹੋ ਪਹਿਲੇ ਨੰਬਰ ਤੇ ਇੰਸਟਰਕਸ਼ਨਸ ਦਾ ਜਿਹੜਾ ਲਿੰਕ ਪਿਆ ਆਪਾਂ ਨੂੰ ਡਿਟੇਲ ਦੇ ਵਿੱਚ ਸਟੱਡੀ ਕਰਾਂਗੇ, ਸਾਰੀ ਇੰਸਟਰਕਸ਼ਨਸ ਨੂੰ ਧਿਆਨ ਨਾਲ ਸੁਣਾਂਗੇ। ਇਸ ਵੀਡੀਓ ਨੂੰ ਸਕਿਪ ਨਾ ਕਰਨਾ, ਐਂਡ ਤੱਕ ਜ਼ਰੂਰ ਦੇਖਣਾ ਤਾਂ ਕਿ ਫਿਰ ਤੁਹਾਡੇ ਮਾਈਂਡ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਾਊਟ ਜਿਹੜਾ ਡਿਸਟੈਂਸ ਵਾਲਿਆਂ ਨੂੰ ਲੈ ਕੇ ਉਹ ਨਾ ਰਹਿ ਜਾਵੇ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਤੀਜਾ ਪੁਆਇੰਟ ਜਿਹੜਾ ਇੱਥੇ ਪਿਆ ਇਸ ਦੇ ਰਿਗਾਰਡਿੰਗ ਆਪਾਂ ਪਹਿਲਾਂ ਵੀ ਵੀਡੀਓ ਬਣਾ ਚੁੱਕੇ ਹਾਂ। ਦੁਬਾਰਾ ਵੀ ਮੈਂ ਤੁਹਾਨੂੰ ਤਾਂ ਦੱਸ ਦੇਵਾਂ ਕਿ ਥਰਡ ਲਿੰਕ ਜਿਹੜਾ ਹੈਗਾ ਇੱਥੇ ਪਿਆ, ਕਲਿੱਕ ਹੇਅਰ ਟੂ ਵਿਊ ਰੋਲ ਨੰਬਰ ਆਫ ਫਸਟ ਸਮੈਸਟਰ ਆਫ ਆਲ ਕੋਰਸਿਸ। ਤਾਂ ਪਹਿਲੇ ਸਮੈਸਟਰ ਵਾਲੇ ਜਿੰਨੇ ਵੀ ਕੈਂਡੀਡੇਟਸ ਹੈਗੇ ਆ ਉਹ ਆਪਣਾ ਇੱਥੇ ਜਾ ਕੇ ਆਪਣਾ ਰੋਲ ਨੰਬਰ ਜਿਹੜਾ ਉਹ ਚੈੱਕ ਕਰ ਸਕਦੇ ਆ। ਇੱਥੇ ਆਪਣਾ ਰੋਲ ਨੰਬਰ ਚੈੱਕ ਕਰੋ ਤੇ ਉਹੀ ਰੋਲ ਨੰਬਰ ਤੁਹਾਨੂੰ ਆਪਣੇ ਐਗਜ਼ਾਮ ਦੇ ਵਿੱਚ ਲਿਖ ਕੇ ਆਉਣਾ। ਸੈਕਿੰਡ ਪੁਆਇੰਟ ਇੱਥੇ ਪਿਆ ਪ੍ਰਸ਼ਨ ਪੱਤਰ ਡਾਊਨਲੋਡ ਕੁਐਸਚਨ ਪੇਪਰ, ਯਾਨੀ ਕਿ ਇਸ ਲਿੰਕ ਤੇ ਕਲਿੱਕ ਕਰਕੇ ਤੁਸੀਂ ਆਪਣੇ ਕੁਐਸਚਨ ਪੇਪਰ ਜਿਹੜੇ ਆ ਉਹ ਡਾਊਨਲੋਡ ਕਰਨੇ ਆ। ਬਹੁਤ ਸਾਰੇ ਕਮੈਂਟਸ ਆ ਰਹੇ ਸੀ ਕਿ ਡਿਸਟੈਂਸ ਵਾਲੇ ਕਿੱਥੋਂ ਕਰਨਗੇ ਕੁਐਸਚਨ ਪੇਪਰ ਡਾਊਨਲੋਡ, ਕਿੱਥੇ ਸਬਮਿਟ ਕਰਨਾ ਹੈ। ਸਭ ਕੁਝ ਡਿਸਟੈਂਸ ਵਾਲਿਆਂ ਲਈ ਸਪੈਸ਼ਲ ਤੋਂ ਸਾਰਾ ਕੁਝ ਜਿਹੜਾ ਇੱਥੇ ਸ਼ੋ ਕਰ ਦਿੱਤਾ ਗਿਆ। ਦੇਖੋ ਸੈਕਿੰਡ ਪੁਆਇੰਟ ਜਿਹੜਾ ਹੈਗਾ ਡਾਊਨਲੋਡ ਕੁਐਸਚਨ ਪੇਪਰ, ਆਪਾਂ ਇੱਥੇ ਕਲਿੱਕ ਕਰ ਲੈਂਦੇ ਹਾਂ। ਕਲਿੱਕ ਕਰਕੇ ਫਿਲਹਾਲ ਇੱਥੇ ਕੁਝ ਸ਼ੋ ਨਹੀਂ ਹੋ ਰਿਹਾ ਹੈਗਾ, ਲੇਕਿਨ ਇਸੇ ਲਿੰਕ ਤੇ ਕਲਿੱਕ ਕਰਕੇ ਇੱਥੇ ਇੰਡੈਕਸ ਆਫ ਹੋਮ ਦੇ ਨੀਚੇ ਹੀ ਸਾਰੇ ਲਿੰਕਸ ਜਿਹੜੇ ਆ ਉਹ ਪਏ ਹੋਣਗੇ ਉਸ ਦਿਨ ਜਿਸ ਦਿਨ ਤੁਹਾਡਾ ਪੇਪਰ ਹੋਏਗਾ। ਤਾਂ ਤੁਸੀਂ ਜਿਸ ਦਿਨ ਤੁਹਾਡਾ ਪੇਪਰ ਹੋਏਗਾ ਇਸ ਸਾਈਟ ਤੇ ਤੁਹਾਨੂੰ ਪਹੁੰਚਣਾ ਤੇ ਇਸ ਸਾਈਟ ਤੇ ਪਹੁੰਚ ਕੇ ਤੁਹਾਨੂੰ ਆਪਣਾ ਕੁਐਸਚਨ ਪੇਪਰ ਜਿਹੜਾ ਉਹ ਇਸ ਸੈਕਿੰਡ ਨੰਬਰ ਤੇ ਕਲਿੱਕ ਕਰਕੇ ਤੁਹਾਨੂੰ ਮਿਲ ਜਾਏਗਾ। ਬਾਕੀ ਹੁਣ ਆਪਾਂ ਇੰਸਟਰਕਸ਼ਨਸ ਨੂੰ ਡਿਟੇਲ ਦੇ ਵਿੱਚ ਪੜ੍ਹਦੇ ਹਾਂ, ਕੀ ਕੁਝ ਹੈਗਾ ਇੰਸਟਰਕਸ਼ਨਸ ਦੇ ਵਿੱਚ ਦੇਖਦੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਹਾਨੂੰ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਪਲੀਜ਼ ਇਸ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ ਜਿਸ ਨਾਲ ਤੁਹਾਨੂੰ ਆਉਣ ਵਾਲੀ ਸਾਰੀ ਲੇਟੈਸਟ ਵੀਡੀਓ ਦੀ ਅਪਡੇਟ ਟਾਈਮ ਸਿਰ ਮਿਲ ਜਾਏਗੀ। ਫੇਸਬੁੱਕ ਤੇ ਵੀ ਤੁਸੀਂ ਫੋਲੋ ਕਰ ਸਕਦੇ ਹੋ, ਉਸਦਾ ਲਿੰਕ ਡਿਸਕ੍ਰਿਪਸ਼ਨ ਬਾਕਸ 'ਚ ਮਿਲ ਜਾਏਗਾ। ਤਾਂ ਸ਼ੁਰੂ ਕਰਦੇ ਹਾਂ ਵੀਡੀਓ ਨੂੰ। ਜਿਵੇਂ ਤੁਸੀਂ ਦੇਖ ਸਕਦੇ ਹੋ ਆਪਣੇ ਸਾਹਮਣੇ ਅਤੀ ਜ਼ਰੂਰੀ ਇੰਸਟਰਕਸ਼ਨਸ ਜਿਹੜੀਆਂ ਨੇ ਉਹ ਓਪਨ ਹੋ ਚੁੱਕੀਆਂ ਨੇ। ਸੈਸ਼ਨ 2020-21 ਦੇ ਪਹਿਲੇ ਸਮੈਸਟਰ ਦੀਆਂ ਪ੍ਰੀਖਿਆਵਾਂ ਸੰਬੰਧੀ ਅਤੀ ਜ਼ਰੂਰੀ ਹਦਾਇਤਾਂ ਡਿਸਟੈਂਸ ਐਜੂਕੇਸ਼ਨ ਵਿਭਾਗ ਦੇ ਵਿਦਿਆਰਥੀਆਂ ਲਈ ਸਾਰੀ ਹਦਾਇਤਾਂ 1 ਤੋਂ 17 ਪੁਆਇੰਟ ਦੇ ਵਿੱਚ ਬਹੁਤ ਹੀ ਧਿਆਨ ਨਾਲ ਪੜ੍ਹਨ ਤਾਂ ਜੋ ਉਹ ਆਪਣੀ ਪ੍ਰੀਖਿਆਵਾਂ ਸਰਲਤਾਪੂਰਵਕ ਦੇ ਸਕਣ। ਜਿਹਦੇ ਵਿੱਚ ਪਹਿਲਾ ਪੁਆਇੰਟ ਜਿਹੜਾ ਹੈਗਾ, ਇਸ ਵਾਰ 2020-21 ਦੇ ਸੈਸ਼ਨ ਲਈ ਪ੍ਰੀਖਿਆਵਾਂ ਕੇਵਲ ਅੰਡਰ ਗ੍ਰੈਜੂਏਟ ਕੋਰਸਾਂ ਲਈ ਪਹਿਲੇ ਸਮੈਸਟਰ ਲਈ ਹੋਣਗੀਆਂ। ਇਹ ਪ੍ਰੀਖਿਆਵਾਂ ਆਨਲਾਈਨ ਮੋਡ ਵਿੱਚ ਹੋਣਗੀਆਂ। ਦੇਖੋ ਇਹ ਤੋਂ ਇੱਕ ਬਹੁਤ ਵਧੀਆ ਪੁਆਇੰਟ ਜਿਹੜਾ ਉਹਨਾਂ ਨੇ ਕਲੀਅਰ ਕੀਤਾ। ਬਹੁਤ ਸਾਰੇ ਕਮੈਂਟਸ ਆ ਰਹੇ ਸੀਗੇ ਕਿ ਮੈਡਮ ਜਿਹੜੇ ਪੋਸਟ ਗ੍ਰੈਜੂਏਸ਼ਨ ਹੈ, ਕਈ ਕਹਿ ਰਹੇ ਸੀ ਕਿ ਉਹਨਾਂ ਦੇ ਰੋਲ ਨੰਬਰ ਵੀ ਡਾਊਨਲੋਡ ਹੋ ਰਹੇ ਹੈ, ਕਿ ਫਸਟ ਸਮੈਸਟਰ ਵਾਲਿਆਂ ਦੇ ਪੇਪਰ ਵੀ ਹੋਣਗੇ। ਨਹੀਂ, ਪੋਸਟ ਗ੍ਰੈਜੂਏਟ ਵਾਲਿਆਂ ਦੇ ਪੇਪਰ ਹਲੇ ਨਹੀਂ ਹੋ ਰਹੇ। ਉਹਨਾਂ ਨੇ ਜਿਹੜਾ ਹੈ ਇੱਥੇ ਗੱਲ ਕਲੀਅਰ ਕਰ ਦਿੱਤੀ ਗਈ ਹੈ ਕਿ ਹਲੇ ਸਿਰਫ ਅੰਡਰ ਗ੍ਰੈਜੂਏਟ ਕੋਰਸਾਂ ਦੇ ਪਹਿਲੇ ਸਮੈਸਟਰ ਦੇ ਜਿਹੜੇ ਆ ਉਹ ਪ੍ਰੀਖਿਆਵਾਂ ਲਈਆਂ ਜਾਣਗੀਆਂ। ਉਸ ਤੋਂ ਬਾਅਦ ਸੈਕਿੰਡ ਪੁਆਇੰਟ ਜਿਹੜਾ ਇੱਥੇ ਕਲੀਅਰ ਕੀਤਾ ਉਹਨਾਂ ਨੇ, ਵਿਦਿਆਰਥੀ ਆਪਣਾ ਪ੍ਰੀਖਿਆ ਰੋਲ ਨੰਬਰ DE ਵਿਭਾਗ ਦੀ ਵੈਬਸਾਈਟ ਤੇ ਜਾ ਕੇ, ਇੱਥੇ ਵੈਬਸਾਈਟ ਦਿੱਤੀ ਹੋਈ ਹੈ dccpbi.com ਤੋਂ ਹੀ ਵੇਖ ਸਕਦੇ ਹਨ। ਮੈਂ ਤੁਹਾਨੂੰ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਕਲੀਅਰ ਕੀਤਾ ਸੀ ਕਿ DE ਰੋਲ ਨੰਬਰ ਜਿਹੜਾ ਤੁਹਾਨੂੰ ਤੁਹਾਡੀ ਕਲਾਸਿਸ ਦੇ ਵਿੱਚ ਮਿਲਦਾ ਹੈ ਜਾਂ ਹੁਣ ਤੱਕ ਤੁਸੀਂ ਜੋ ਅਸਾਈਨਮੈਂਟਸ ਤੇ ਫੋਲੋ ਕਰਦੇ ਆਏ ਹੋ, ਉਹ ਰੋਲ ਨੰਬਰ ਤੇ ਐਗਜ਼ਾਮ ਰੋਲ ਨੰਬਰ ਉਹਦੇ ਵਿੱਚ ਕਈ ਵਾਰ ਡਿਫਰੈਂਸ ਹੋ ਜਾਂਦਾ ਹੈ। ਡਿਫਰੈਂਟ ਐਗਜ਼ਾਮੀਨੇਸ਼ਨ ਰੋਲ ਨੰਬਰ ਜਿਹੜਾ ਇਸ਼ੂ ਕੀਤਾ ਜਾਂਦਾ ਹੈ, ਤਾਂ ਤੁਹਾਨੂੰ ਐਗਜ਼ਾਮੀਨੇਸ਼ਨ ਰੋਲ ਨੰਬਰ ਹੀ ਆਪਣੇ ਪੇਪਰ ਦੇ ਵਿੱਚ ਲਿਖ ਕੇ ਆਉਣਾ ਤੇ ਉਹ ਰੋਲ ਨੰਬਰ ਤੁਸੀਂ ਕਿੱਥੇ ਜਾ ਕੇ ਚੈੱਕ ਕਰ ਸਕਦੇ ਹੋ। ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਇਆ, ਜਿਹੜਾ ਸੈਕਿੰਡ ਨੰਬਰ ਤੇ ਲਿੰਕ ਪਿਆ ਸੀਗਾ, ਥਰਡ ਨੰਬਰ ਤੇ ਜੋ ਲਿੰਕ ਪਿਆ ਸੀਗਾ ਉਸ ਲਿੰਕ ਤੇ ਕਲਿੱਕ ਕਰਕੇ ਤੁਸੀਂ ਆਪਣਾ ਰੋਲ ਨੰਬਰ ਜਿਹੜਾ ਉਹ ਦੇਖ ਸਕਦੇ ਹੋ। ਉਸ ਤੋਂ ਬਾਅਦ ਇੱਥੇ ਥਰਡ ਪੁਆਇੰਟ ਆ ਜਾਂਦਾ ਹੈ, ਕਿਉਂਕਿ ਪ੍ਰੀਖਿਆਵਾਂ ਆਨਲਾਈਨ ਹੋਣਗੀਆਂ ਇਸ ਲਈ ਪ੍ਰਸ਼ਨ ਪੱਤਰ DE ਵਿਭਾਗ ਦੀ ਇਸੇ ਵੈਬਸਾਈਟ ਤੋਂ ਪ੍ਰੀਖਿਆ ਵਾਲੇ ਦਿਨ ਹੀ ਡਾਊਨਲੋਡ ਕੀਤੇ ਜਾ ਸਕਦੇ ਨੇ। ਤਾਂ ਇਸੀ ਵੈਬਸਾਈਟ ਤੇ ਜਾ ਕੇ ਸੈਕਿੰਡ ਨੰਬਰ ਤੇ ਲਿੰਕ ਪਿਆ ਸੀ, ਉਸ ਤੇ ਕਲਿੱਕ ਕਰਕੇ ਤੁਹਾਨੂੰ ਆਪਣੇ ਸਾਰੇ ਕੁਐਸਚਨ ਪੇਪਰ ਜਿਹੜੇ ਆ ਉਹ ਮਿਲ ਜਾਣਗੇ। ਫੋਰਥ ਪੁਆਇੰਟ ਇੱਥੇ ਕਹਿੰਦਾ ਪ੍ਰਸ਼ਨ ਪੱਤਰ ਦੇ ਨਾਲ ਹੀ ਉੱਤਰ ਪੱਤਰ ਭੇਜਣ ਲਈ ਈਮੇਲ ਦਿੱਤੀ ਜਾਵੇਗੀ। ਬਿਲਕੁਲ, ਮੈਂ ਤੁਹਾਨੂੰ ਪਹਿਲਾਂ ਵੀ ਕਈ ਵੀਡੀਓਜ਼ ਦੇ ਵਿੱਚ ਇਹ ਦੱਸਿਆ ਬਾਰ-ਬਾਰ ਕਿ ਡਿਸਟੈਂਸ ਵਾਲਿਆਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਕਿ ਉਹਨਾਂ ਦੀ ਜਿਹੜੀ ਈਮੇਲ ਹੈਗੀ ਆ ਉਹ ਕਿੱਥੇ ਆਏਗੀ, ਉਹਨਾਂ ਦੇ ਪ੍ਰਸ਼ਨ ਪੱਤਰ ਦੇ ਉੱਪਰ ਹੀ ਲਿਖੀ ਆਏਗੀ ਤੇ ਉਸੇ ਈਮੇਲ ਤੇ ਉਹ ਪਰਟੀਕੁਲਰ ਪੇਪਰ ਦੀ ਆਨਸਰ ਸ਼ੀਟ ਜਿਹੜੀ ਆ ਤੁਹਾਨੂੰ ਉਹ ਸੈਂਡ ਕਰਨੀ ਹੈ। ਪ੍ਰਸ਼ਨ ਪੱਤਰ ਹੱਲ ਕਰਨ ਲਈ ਇਸ ਈਮੇਲ ਤੇ ਉੱਤਰ ਪੱਤਰ ਭੇਜਣੇ ਹੋਣਗੇ। ਉੱਤਰ ਪੱਤਰ A4 ਸ਼ੀਟਾਂ ਦੇ ਹੱਲ ਕੀਤਾ ਜਾਵੇਗਾ। ਤਾਂ A4 ਸਾਈਜ਼ ਦੀਆਂ ਸ਼ੀਟਾਂ ਤੁਸੀਂ ਯੂਜ਼ ਕਰਨੀਆਂ ਨੇ ਤੇ ਉਸ ਕੁਐਸਚਨ ਪੇਪਰ ਦੇ ਉੱਪਰ ਜਿਹੜੀ ਈਮੇਲ ਲਿਖੀ ਆਏਗੀ ਉੱਥੇ ਤੁਸੀਂ ਆਪਣੀ ਆਨਸਰ ਸ਼ੀਟ ਜਿਹੜੀ ਹੈ ਉਹ ਸੈਂਡ ਕਰਨੀ ਹੈ। ਉਸ ਤੋਂ ਬਾਅਦ ਫਿਫਥ ਪੁਆਇੰਟ ਜਿਹੜਾ ਹੈਗਾ ਉਹ ਇੱਥੇ ਦੱਸਦਾ, ਇੱਕ ਵਾਰ ਮੈਂ ਫੋਰਥ ਪੁਆਇੰਟ ਨਾਲ ਇੱਕ ਗੱਲ ਹੋਰ ਕਰ ਦੇਵਾਂ ਕਿ ਕੁਐਸਚਨ ਪੇਪਰ ਦੇ ਉੱਪਰ ਹੀ ਜਿਹੜੀ ਹੈ ਈਮੇਲ ਲਿਖੀ ਆਉਂਦੀ ਹੈ ਤੇ ਜਿਹੜੇ ਲਿੰਕ ਤੇ ਕਲਿੱਕ ਕਰਕੇ ਤੁਸੀਂ ਆਪਣਾ ਕੁਐਸਚਨ ਪੇਪਰ ਡਾਊਨਲੋਡ ਕਰੋਗੇ, ਤੁਸੀਂ ਉਸ ਲਿੰਕ ਨੂੰ ਦੇਖਣਾ, ਉਸ ਲਿੰਕ ਦੇ ਵਿੱਚ ਵੀ ਤੁਹਾਡੀ ਈਮੇਲ ਜਿਹੜੀ ਹੈ ਉਹ ਮੈਂਸ਼ਨ ਹੋਏਗੀ। ਹਾਂਜੀ, ਉਸ ਤੋਂ ਬਾਅਦ ਫਿਫਥ ਪੁਆਇੰਟ ਆਉਂਦਾ ਹੈ, ਪੇਪਰ ਹੱਲ ਕਰਨ ਲਈ 2.5 ਘੰਟੇ ਦਾ ਸਮਾਂ ਜਿਹੜਾ ਉਹ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਉਮੀਦਵਾਰ ਨੂੰ ਪ੍ਰਸ਼ਨ ਪੱਤਰ ਡਾਊਨਲੋਡ ਕਰਨ, ਉੱਤਰ ਸ਼ੀਟ ਸਕੈਨ, ਈਮੇਲ ਰਾਹੀਂ ਭੇਜਣ ਲਈ 1.5 ਘੰਟਾ ਹੋਰ ਦਿੱਤਾ ਜਾਵੇਗਾ। ਤਾਂ ਪੇਪਰ ਲਿਖਣ ਲਈ 2.5 ਘੰਟਾ ਤਾਂ ਬਾਕੀ ਸਾਰਾ ਕੰਮ ਕਰਨ ਲਈ 1.5 ਘੰਟਾ, ਤਾਂ ਟੋਟਲ ਤੁਹਾਨੂੰ ਜਿਹੜਾ ਇੱਥੇ ਕੁੱਲ 4 ਘੰਟੇ ਦਾ ਸਮਾਂ ਜਿਹੜਾ ਤੁਹਾਨੂੰ ਇੱਥੇ ਦਿੱਤਾ ਜਾਏਗਾ। ਨੇਤਰਹੀਨ ਤੇ ਅੰਗਹੀਨ ਵਿਦਿਆਰਥੀਆਂ ਨੂੰ ਪੇਪਰ ਹੱਲ ਕਰਨ ਲਈ ਨਿਯਮਿਤ ਸਮੇਂ ਨਾਲੋਂ 40 ਮਿੰਟ ਵੱਧ ਦਿੱਤੇ ਜਾਣਗੇ ਤੇ ਨੇਤਰਹੀਨ ਤੇ ਅੰਗਹੀਨ ਵਿਦਿਆਰਥੀ ਲਈ ਖਿਆਲੀ ਦਾ ਪ੍ਰਬੰਧ ਜਿਹੜਾ ਉਹ ਆਪ ਕਰੇਗਾ।
ਤੇ ਇਸ ਪੁਆਇੰਟ ਦੇ ਵਿੱਚ ਇਹ ਦੱਸਿਆ ਗਿਆ ਕਿ 2.5 ਘੰਟੇ ਤੁਹਾਡਾ ਪੇਪਰ ਹੱਲ ਕਰਨ ਲਈ, 1.5 ਘੰਟਾ ਤੁਹਾਨੂੰ ਬਾਕੀ ਕੰਮ ਕਰਨ ਲਈ, ਤਾਂ ਟੋਟਲ 4 ਘੰਟੇ ਦਾ ਟਾਈਮ ਦਿੱਤਾ ਜਾਏਗਾ। ਜਿਹੜੇ ਨੇਤਰਹੀਨ ਅੰਗਹੀਨ ਵਿਦਿਆਰਥੀ ਉਹਨਾਂ ਨੂੰ 40 ਮਿੰਟ ਵੱਧ ਦਿੱਤੇ ਜਾਣਗੇ ਤੇ ਪਲੱਸ ਉਹ ਆਪਣਾ ਲਿਖਾਰੀ ਦਾ ਪ੍ਰਬੰਧ ਜਿਹੜਾ ਉਹ ਆਪ ਕਰ ਸਕਦਾ ਹੈ। ਇੱਥੇ ਦਿੱਤਾ ਹੈ ਕਿ ਜਿਹੜਾ ਵਿਦਿਆਰਥੀ ਆ ਉਹ ਪ੍ਰਸ਼ਨ ਪੱਤਰ ਹੱਲ ਕਰਨ ਲਈ A4 ਸ਼ੀਟ ਹੀ ਵਰਤੇਗਾ ਤੇ ਵੱਧ ਤੋਂ ਵੱਧ ਉਹ 16 ਸ਼ੀਟਾਂ ਦੀ ਹੀ ਵਰਤੋਂ ਕਰੇਗਾ। ਹਰ ਸ਼ੀਟ ਦੇ ਇੱਕ ਪਾਸੇ ਹੀ ਲਿਖਣਾ ਹੋਏਗਾ, ਸ਼ੀਟ ਦੇ ਇੱਕ ਪਾਸੇ ਲਿਖਣਾ ਹੈ, ਚਾਹੇ ਸ਼ੀਟਾਂ ਤੁਸੀਂ ਲਾਈਨਿੰਗ ਵਾਲੀਆਂ ਲਓ ਚਾਹੇ ਪਲੇਨ ਲਓ, ਲੇਕਿਨ ਲਿਖਣਾ ਇੱਕ ਪਾਸੇ ਹੀ ਹੈ। ਹੱਲ ਕਰਨ ਲਈ ਕੇਵਲ ਨੀਲੇ ਬੋਲ ਪੈਨ ਦੀ ਵਰਤੋਂ ਕੀਤੀ ਜਾਵੇ ਤੇ ਨਮੂਨਾ ਉੱਤਰ ਸ਼ੀਟ ਦੀ ਜਿਹੜੀ ਹੈਗੀ ਹੈ ਕ੍ਰਮਾਂਕ ਉਹ 17 ਨੰਬਰ ਤੇ ਆਪਾਂ ਨੂੰ ਇੱਕ ਨਮੂਨਾ ਕਾਪੀ ਜਿਹੜੀ ਹੈਗੀ ਉਹ ਦਿਖਾਈ ਹੋਈ ਹੈ ਕਿ ਤੁਹਾਡੀ ਸ਼ੀਟ ਕਿੱਦਾਂ ਦੀ ਹੋਣੀ ਚਾਹੀਦੀ ਹੈ। ਔਰ ਉਸ ਸ਼ੀਟ ਦੇ ਜਿਹੜੇ ਤੁਸੀਂ 16 ਸ਼ੀਟਾਂ ਲਓਗੇ ਉਹਦੇ ਪਹਿਲੀ ਸ਼ੀਟ ਤੇ ਉੱਪਰ ਸਭ ਤੋਂ ਪਹਿਲਾਂ ਕੀ ਕੁਝ ਤੁਹਾਨੂੰ ਲਿਖਣਾ ਹੈ, ਤਾਂ ਉਸ ਸ਼ੀਟ ਤੇ ਪਹਿਲੀ ਸ਼ੀਟ ਤੇ ਤੁਹਾਨੂੰ ਆਪਣਾ ਨਾਮ, ਕਲਾਸ, DE ਰੋਲ ਨੰਬਰ, ਪ੍ਰੀਖਿਆ ਰੋਲ ਨੰਬਰ। ਦੇਖੋ ਇੱਥੇ ਫਿਰ ਮੈਂਸ਼ਨ ਹੋ ਗਿਆ, ਮੈਂ ਪਹਿਲਾਂ ਵੀ ਵੀਡੀਓ ਬਣਾਈ ਸੀਗੀ, DE ਰੋਲ ਨੰਬਰ ਤੇ ਪ੍ਰੀਖਿਆ ਰੋਲ ਨੰਬਰ ਦੋਨੋਂ ਅਲੱਗ-ਅਲੱਗ ਰੋਲ ਨੰਬਰ ਹੈ ਔਰ ਇਹਨਾਂ ਨੇ ਮੈਂਸ਼ਨ ਕਰਤਾ ਕਿ ਤੁਹਾਨੂੰ ਅਲੱਗ-ਅਲੱਗ ਹੀ ਲਿਖਣੇ ਹੈ। DE ਰੋਲ ਨੰਬਰ ਅਲੱਗ ਲਿਖਣਾ ਹੈ, ਪ੍ਰੀਖਿਆ ਰੋਲ ਨੰਬਰ ਅਲੱਗ ਲਿਖਣਾ ਹੈ। ਮਿਤੀ, ਵਿਸ਼ਾ, ਮੀਡੀਅਮ, ਵਰਤੇ ਗਏ ਕੁੱਲ ਪੰਨਿਆਂ ਦੀ ਗਿਣਤੀ ਪਹਿਲੇ ਪੰਨੇ ਤੇ ਲਿਖੇਗਾ। ਉਸ ਤੋਂ ਬਾਅਦ ਜਿੰਨੇ ਅੱਗੇ ਪੰਨੇ ਹੋਣਗੇ ਹਰੇਕ ਪੰਨੇ ਤੇ ਕਰਮ ਅਨੁਸਾਰ ਪੰਨਾ ਨੰਬਰ ਲਿਖਣਾ ਹੋਵੇਗਾ ਤੇ ਹਰੇਕ ਪੰਨੇ ਤੇ ਆਪਣੇ ਹਸਤਾਖਰ ਕਰਨੇ ਹੋਣਗੇ। ਤੇ ਯਾਨੀ ਕਿ ਪਹਿਲੀ ਸ਼ੀਟ ਤੇ ਤੁਹਾਨੂੰ ਆਪਣਾ ਸਾਰਾ ਕੁਝ ਦੱਸਣਾ ਹੈ, ਨਾਮ, ਕਲਾਸ, ਡੀ ਰੋਲ ਨੰਬਰ, ਐਗਜ਼ਾਮ ਰੋਲ ਨੰਬਰ, ਇਹ ਸਭ ਕੁਝ, ਮਿਤੀ, ਵਿਸ਼ਾ, ਮੀਡੀਅਮ, ਵਰਤੇ ਗਏ ਕੁੱਲ ਪੰਨੇ ਸਭ ਲਿਖੋਗੇ। ਬਾਕੀ ਜਿੰਨੇ ਹੋਰ ਪੰਨੇ ਉਹਨਾਂ ਤੇ ਪੰਨਾ ਨੰਬਰ ਲਿਖੋਗੇ ਤੇ ਨਾਲ ਹੀ ਆਪਣੇ ਹਸਤਾਖਰ ਕਰੋਗੇ। ਉਸ ਤੋਂ ਬਾਅਦ 7ਵਾਂ ਪੁਆਇੰਟ ਜਿਹੜਾ ਹੈਗਾ, ਵਿਦਿਆਰਥੀ ਵੱਲੋਂ ਹੱਲ ਕੀਤੀ ਉੱਤਰ ਸ਼ੀਟ ਦੇ ਆਖਰੀ ਪੰਨੇ ਉੱਤੇ ਤਸਦੀਕ ਕਰਨਾ ਹੋਵੇਗਾ ਕਿ ਉਹ ਮੇਰਾ ਪੇਪਰ ਕਿ ਇਹ ਪੇਪਰ ਉਸਦਾ ਖੁਦ ਦਾ ਹੱਥ ਲਿਖਤ ਹੈ। ਤਾਂ ਪੇਪਰ ਦੇ ਲਾਸਟ ਦੇ ਵਿੱਚ, ਸ਼ੀਟ ਦੇ ਲਾਸਟ ਦੇ ਵਿੱਚ ਤੁਸੀਂ ਇਹ ਲਿਖੋਗੇ ਇਹ ਪੇਪਰ ਉਸਦਾ ਖੁਦ ਦਾ, ਉਸਦਾ ਮਤਲਬ ਆਪਣਾ ਨਾਮ ਲਿਖ ਕੇ ਜਾਂ ਆਪਣਾ ਮੇਰਾ ਲਿਖ ਕੇ ਇਹ ਪੇਪਰ ਮੇਰਾ ਖੁਦ ਦਾ ਹੱਥ ਲਿਖਤ ਹੈ। ਨੀਚੇ ਤੁਸੀਂ ਆਪਣੇ ਹਸਤਾਖਰ ਕਰ ਦੇਣਾ, ਇਸ ਨੂੰ ਕਹਿੰਦੇ ਆ ਤਸਦੀਕ ਕਰਨਾ ਤੇ ਇਹ ਹਰ ਪੇਪਰ ਦੇ ਵਿੱਚ ਲਾਸਟ ਦੇ ਵਿੱਚ ਕਰਨਾ ਜਿਹੜਾ ਉਹ ਜ਼ਰੂਰੀ ਹੋਏਗਾ। ਤਾਂ ਆਈ ਹੋਪ ਤੁਹਾਨੂੰ ਪਹਿਲੇ 7 ਪੁਆਇੰਟ ਜਿਹੜੇ ਆ ਉਹ ਚੰਗੀ ਤਰ੍ਹਾਂ ਕਲੀਅਰ ਹੋ ਗਏ ਹੋਣਗੇ। ਤੇ ਫਿਰ ਵੀ ਕੋਈ ਤੁਹਾਡੇ ਮਨ ਦੇ ਵਿੱਚ ਕੁਐਰੀ ਆਉਂਦੀ ਹੈ ਤਾਂ ਮੈਨੂੰ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਨੈਕਸਟ ਆਪਾਂ ਦੇਖਦੇ ਹਾਂ 8ਵਾਂ ਪੁਆਇੰਟ, ਯੋਗ ਹੋਵੇਗਾ ਕਿ ਵਿਦਿਆਰਥੀ ਪਹਿਲਾਂ ਹੀ A4 ਸ਼ੀਟਾਂ ਖਰੀਦ ਕੇ ਰੱਖ ਲੈਣ ਅਤੇ ਪ੍ਰੀਖਿਆ ਵਾਲੇ ਦਿਨ ਪ੍ਰੀਖਿਆ ਦਾ ਸੈਸ਼ਨ ਆਰੰਭ ਹੋਣ ਤੋਂ ਪਹਿਲਾਂ ਹੀ ਉੱਤਰ ਪੰਨੇ ਦਿੱਤੇ ਫਾਰਮੈਟ ਅਨੁਸਾਰ ਤਿਆਰ ਕਰਕੇ ਰੱਖ ਲੈਣ। ਤਾਂ ਜੋ ਕੁਝ ਵੀ ਤੁਹਾਨੂੰ ਆਪਣੀ ਸ਼ੀਟਾਂ ਤੇ ਲਿਖਣਾ ਹੈ ਜਾਂ ਬਣਾਉਣਾ ਹੈ ਉਹ ਸਾਰਾ ਕੁਝ ਤੁਸੀਂ ਪਹਿਲਾਂ ਹੀ ਕਰਕੇ ਰੱਖ ਲਵੋ। ਪੁਆਇੰਟ 9 ਆਪਾਂ ਨੂੰ ਦੱਸਦਾ ਇੱਥੇ, ਵਿਦਿਆਰਥੀ ਦੇ ਪ੍ਰਸ਼ਨ ਪੱਤਰ ਦਿੱਤੇ ਹੋਏ ਕੁੱਲ ਪ੍ਰਸ਼ਨਾਂ ਦਾ 50% ਪੇਪਰ ਹੀ ਹੱਲ ਕਰੇਗਾ। 9th ਪੁਆਇੰਟ ਜੋ ਹੁਣ ਮੈਂ ਦੱਸਣ ਜਾ ਰਹੀ ਉਸ ਨੂੰ ਫਿਰ ਤੋਂ ਇੱਕ ਵਾਰ ਧਿਆਨ ਨਾਲ ਸੁਣ ਲਓ ਤਾਂ ਕਿ ਫਿਰ ਤੁਹਾਡੇ ਮਨ ਦੇ ਵਿੱਚ ਕੋਈ ਵੀ ਕੁਐਰੀ ਜਿਹੜੀ ਆ ਉਹ ਨਾ ਰਹੇ, ਕਿਉਂਕਿ ਇਹ ਇੱਕ ਐਸਾ ਪੁਆਇੰਟ ਹੈ ਜਿਸਨੇ ਤੁਹਾਡੇ ਕੁਐਸਚਨ ਪੇਪਰ ਨੂੰ ਹੱਲ ਕਰਨਾ ਹੈਗਾ ਤੇ ਉਸ ਤੋਂ ਬਾਅਦ ਫਿਰ ਜੇ ਇੱਥੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਹਾਡੇ ਜਿਹੜੇ ਨੰਬਰ ਹੈ ਜਾਂ ਰਿਜ਼ਲਟ ਹੈ ਫਿਰ ਉਸ 'ਤੇ ਇਫੈਕਟ ਪਏਗਾ। ਤਾਂ ਬੈਟਰ ਹੈ ਕਿ ਇਸ ਨੂੰ ਧਿਆਨ ਨਾਲ ਸੁਣ ਲਓ। ਤੁਸੀਂ ਕਿਵੇਂ ਕਰਨਾ ਹੈ, ਤੁਹਾਡੇ ਪੇਪਰ ਦੇ ਵਿੱਚ ਜਿੰਨੇ ਟੋਟਲ ਨੰਬਰ ਆਫ ਕੁਐਸਚਨਸ ਆਉਂਦੇ ਆ, ਨੰਬਰ ਆਫ ਕੁਐਸਚਨਸ ਜਿਵੇਂ 1 2 3 4 ਇੱਦਾਂ ਮੇਨ ਜੋ ਨੰਬਰ ਆਫ ਕੁਐਸਚਨਸ ਹੈਗੇ ਆ ਉਹ ਕਿੰਨੇ ਨੇ, ਤਾਂ ਜਿੰਨੇ ਵੀ ਉਹ ਹੈਗੇ ਆ ਨੰਬਰ ਆਫ ਕੁਐਸਚਨਸ ਉਹਦਾ 50% ਉਹਨੇ ਜਿਹੜਾ ਇੱਥੇ ਪੇਪਰ ਹੱਲ ਕਰਨਾ ਹੈ। ਭਾਵ ਜੇਕਰ ਤੁਹਾਡੇ ਕੁੱਲ ਪ੍ਰਸ਼ਨ 8 ਆਉਂਦੇ ਨੇ ਤਾਂ ਉਹਦਾ 50% ਤੁਹਾਡੇ ਸਿਰਫ 4 ਪ੍ਰਸ਼ਨ ਹੱਲ ਕਰਨੇ ਨੇ। ਜੇਕਰ ਤੁਹਾਡੇ ਕੁੱਲ ਪ੍ਰਸ਼ਨ 9 ਨੇ ਤਾਂ 9 ਦਾ ਅਗਰ 50% ਅਗਰ ਆਪਾਂ ਕਰੀਏ ਤਾਂ ਕਿੰਨਾ ਆਉਂਦਾ 4.5। ਤਾਂ 4.5 ਦੇ ਵਿੱਚੋਂ 0.5 ਜਿਹੜਾ ਹੈਗਾ ਤੁਸੀਂ ਉਸਨੂੰ ਇਗਨੋਰ ਕਰੋਗੇ, 0.5 ਨੂੰ ਤੁਸੀਂ ਇਗਨੋਰ ਕਰੋਗੇ ਤੇ ਸਿਰਫ 4 ਪ੍ਰਸ਼ਨ ਜਿਹੜੇ ਉੱਥੇ ਹੱਲ ਕਰੋਗੇ। ਜੇਕਰ 7 ਪ੍ਰਸ਼ਨ ਆਉਂਦੇ ਨੇ ਤਾਂ ਉਸਦਾ ਅਗਰ ਆਪਾਂ 50% ਕਰੀਏ ਤਾਂ 3.5 ਆਉਂਦਾ, 0.5 ਤੁਸੀਂ ਇਗਨੋਰ ਕਰਕੇ 3 ਕੁਐਸਚਨ ਜਿਹੜੇ ਉੱਥੇ ਹੱਲ ਕਰੋਗੇ। ਸਾਰੇ ਪ੍ਰਸ਼ਨਾਂ ਦੇ ਅੰਕ ਸਮਾਨ ਹੋਣਗੇ। ਇਸ ਲਈ ਪ੍ਰਸ਼ਨ ਪੱਤਰ ਵਿੱਚ ਪ੍ਰਸ਼ਨ ਹੱਲ ਕਰਨ ਸੰਬੰਧੀ ਕੋਈ ਹਦਾਇਤ ਹੈ ਵੀ ਤਾਂ ਉਸਨੂੰ ਨਜ਼ਰਅੰਦਾਜ਼ ਕੀਤਾ ਜਾਵੇ। ਤਾਂ ਹੁਣ ਇਸ ਵਕਤ ਤੁਹਾਡੇ ਕੁਐਸਚਨ ਪੇਪਰ ਦੇ ਵਿੱਚ ਨਾ ਤਾਂ ਤੁਹਾਨੂੰ ਕੋਈ ਸੈਕਸ਼ਨ ਹੋਏਗਾ, ਨਾ ਹੀ ਕੋਈ ਕੰਪਲਸਰੀ ਕੁਐਸਚਨ ਹੋਏਗਾ, ਨਾ ਹੀ ਕੋਈ ਇੰਟਰਨਲ ਚੋਇਸ ਹੋਏਗੀ, ਨਾ ਹੀ ਕੋਈ ਸ਼ਾਰਟ ਕੁਐਸਚਨ ਹੋਏਗਾ, ਨਾ ਹੀ ਕੋਈ ਲੌਂਗ ਕੁਐਸਚਨ ਹੋਏਗਾ। ਸਾਰੇ ਇੱਕੋ ਬਰਾਬਰ ਕੁਐਸਚਨ ਹੈ। ਓਵਰਆਲ ਤੁਹਾਨੂੰ ਕੁਐਸਚਨ ਦਿੱਤੇ ਹੋਣਗੇ ਤੇ ਉਹਨਾਂ ਵਿੱਚੋਂ ਕੋਈ ਵੀ ਜਿਵੇਂ ਹੈਗਾ 9 ਕੁਐਸਚਨ ਹੈ ਤਾਂ ਕੋਈ ਵੀ 4 ਤੁਸੀਂ ਕੁਐਸਚਨ ਉੱਥੇ ਹੱਲ ਕਰ ਸਕਦੇ ਹੋ। ਜੇ ਕੋਈ ਪ੍ਰਸ਼ਨ ਪੱਤਰ ਤੇ ਇੱਦਾਂ ਦੀ ਕੋਈ ਹਦਾਇਤ ਦਿੱਤੀ ਵੀ ਹੋਈ ਹੈ ਕੋਈ ਸੈਕਸ਼ਨ ਦੇ ਰਿਲੇਟਡ ਜਾਂ ਕੋਈ ਚੁਆਇਸ ਦੇ ਰਿਲੇਟਡ ਜਾਂ ਕੰਪਲਸਰੀ ਕੁਐਸਚਨ ਦੇ ਰਿਲੇਟਡ ਤਾਂ ਉਸਨੂੰ ਤੁਸੀਂ ਇਗਨੋਰ ਕਰਕੇ ਚੱਲੋਗੇ। ਬਾਕੀ ਸ਼ਾਰਟ ਕੁਐਸਚਨਸ ਕਿਵੇਂ ਹੱਲ ਕਰਨੇ ਹੈ ਉਹ ਸਾਰਾ ਕੁਝ ਜੇ ਤੁਸੀਂ ਸ਼ਾਰਟ ਕੁਐਸਚਨ ਹੱਲ ਕਰਦੇ ਹੋ ਤਾਂ ਕਿਵੇਂ ਹੋਏਗਾ ਉਸਦੀ ਸਾਰੀ ਡਿਟੇਲਡ ਵੀਡੀਓ ਜਿਹੜੀ ਬਣੀ ਹੋਈ ਹੈ, ਤੁਸੀਂ ਜਾ ਕੇ ਉੱਥੇ ਮੇਰੇ ਚੈਨਲ ਤੇ ਦੇਖ ਸਕਦੇ ਹੋ। 10th ਪੁਆਇੰਟ 'ਤੇ ਗੱਲ ਕਰਦੇ ਕਿ ਪ੍ਰੀਖਿਆ ਸੈਸ਼ਨ ਦੇ 4 ਘੰਟਿਆਂ ਵਿੱਚੋਂ ਆਖਰੀ ਘੰਟੇ ਵਿੱਚ ਵਿਦਿਆਰਥੀ ਹਰ ਉੱਤਰ ਸ਼ੀਟ ਨੂੰ ਕ੍ਰਮ ਅਨੁਸਾਰ ਸਕੈਨ ਕਰਕੇ ਇੱਕ PDF ਫਾਈਲ ਬਣਾਏਗਾ ਤੇ PDF ਫਾਈਲ ਤੇ ਰੋਲ ਨੰਬਰ ਜ਼ਰੂਰ ਲਿਖਿਆ ਜਾਵੇ ਅਤੇ ਇਸ ਨੂੰ ਦਿੱਤੀ ਈਮੇਲ ਪ੍ਰਸ਼ਨ ਪੱਤਰ ਦੇ ਨਾਲ ਦਿੱਤੀ ਹੋਈ ਈਮੇਲ ਰਾਹੀਂ ਭੇਜੇਗਾ। ਹਾਂਜੀ, ਇਹ ਇੱਕ ਬਹੁਤ ਵਧੀਆ ਪੁਆਇੰਟ ਜਿਹੜਾ ਇੱਥੇ ਮੈਂ ਤੁਹਾਨੂੰ ਕਲੀਅਰ ਕਰ ਦੇਵਾਂ, ਕਿਉਂਕਿ 4 ਘੰਟੇ ਮਿਲ ਰਹੇ ਆ ਤੁਹਾਨੂੰ ਪੇਪਰ ਹੱਲ ਕਰਨ ਲਈ। 4 ਘੰਟੇ ਤੁਹਾਨੂੰ ਪੇਪਰ ਹੱਲ ਕਰਨ ਲਈ ਮਿਲ ਰਹੇ, ਇਸ ਕਰਕੇ ਜਿਹੜਾ ਤੁਹਾਨੂੰ ਪੇਪਰ ਜਿਹੜਾ ਸਕੈਨ ਕਰਕੇ PDF ਬਣਾ ਕੇ ਭੇਜਣੀ ਹੈ ਉਹ 4 ਘੰਟਿਆਂ ਦੇ ਅੰਦਰ ਅੰਦਰ ਹੀ ਭੇਜਣੀ ਹੈ। ਤਾਂ ਮਤਲਬ ਲਾਸਟ ਵਾਲੇ ਘੰਟੇ ਦੇ ਵਿੱਚ ਤੁਸੀਂ ਆਪਣਾ ਸਾਰਾ PDF ਵਗੈਰਾ ਬਣਾ ਕੇ ਜਿਹੜੀ ਪੇਪਰ ਦੇ ਉੱਤੇ ਈਮੇਲ ਦਿੱਤੀ ਹੋਏਗੀ ਉੱਥੇ ਭੇਜ ਦੇਣੀ ਹੈ ਤੇ ਈਮੇਲ ਦੇ ਸਬਜੈਕਟ ਕਾਲਮ ਦੇ ਵਿੱਚ ਆਪਣਾ ਰੋਲ ਨੰਬਰ ਤੇ ਕਲਾਸ ਪੇਪਰ ਵੀ ਭਰ ਦਿੱਤਾ ਜਾਵੇ। ਤਾਂ ਈਮੇਲ ਦਾ ਜਿਹੜਾ ਸਬਜੈਕਟ ਕਾਲਮ ਹੁੰਦਾ ਉੱਥੇ ਵੀ ਤੁਹਾਨੂੰ ਆਪਣੀ ਕਲਾਸ, ਆਪਣਾ ਰੋਲ ਨੰਬਰ ਤੇ ਪੇਪਰ ਜਿਹੜਾ ਉਹ ਫਿਲ ਕਰਨਾ ਹੈ।
ਤਾਂ ਤੁਹਾਨੂੰ ਇਹ ਨਹੀਂ ਹੈ ਕਿ 4 ਘੰਟੇ ਤੋਂ ਬਾਅਦ ਤੁਸੀਂ ਇਹ ਸਾਰਾ ਕੁਝ ਕਰਨਾ ਸ਼ੁਰੂ ਕਰੋਗੇ। ਤੁਹਾਨੂੰ ਆਪਣੇ 4 ਘੰਟੇ ਦੇ ਅੰਦਰ ਅੰਦਰ ਹੀ ਸਾਰਾ ਕੰਮ ਖਤਮ ਕਰਨਾ ਹੈ। ਤੇ ਈਮੇਲ ਦੇ ਸਬਜੈਕਟ ਵਾਲੇ ਕੋਲਮ 'ਚ ਵੀ ਆਪਣਾ ਰੋਲ ਨੰਬਰ, ਆਪਣੀ ਕਲਾਸ ਦੇ ਪੇਪਰ ਲਿਖਣਾ ਨਾ ਭੁੱਲ ਜਾਇਓ। ਉਸ ਤੋਂ ਬਾਅਦ 11ਵਾਂ ਪੁਆਇੰਟ ਜਿਹੜਾ ਇੱਥੇ ਕਹਿ ਰਿਹਾ ਕਿ ਜੇਕਰ ਕਿਸੇ ਕਾਰਨ ਵਿਦਿਆਰਥੀ ਆਪਣਾ ਉੱਤਰ ਪੱਤਰ ਦਿੱਤੀ ਈਮੇਲ ਰਾਹੀਂ ਨਹੀਂ ਭੇਜ ਪਾਉਂਦਾ ਤਾਂ ਆਪਣੇ ਕਿਸੇ ਘਰ ਦੇ ਨੇੜੇ ਪੰਜਾਬੀ ਯੂਨੀਵਰਸਿਟੀ ਦੀ ਐਫੀਲੀਏਟਡ ਕਾਲਜ, ਕੌਂਸਟੀਚਿਊਟ ਕਾਲਜ, ਨੇਬਰਹੁੱਡ ਕੈਂਪਸ, ਰੀਜਨਲ ਸੈਂਟਰ ਵਿੱਚ ਤੁਰੰਤ ਹੀ ਜਾ ਕੇ ਆਪਣਾ ਉੱਤਰ ਪੱਤਰ ਜਮ੍ਹਾਂ ਕਰਵਾ ਸਕਦਾ ਹੈ ਤੇ ਨਾਲ ਹੀ ਇਸ ਦੀ ਰਸੀਦ ਪ੍ਰਾਪਤ ਕਰ ਲਵੇ ਰਿਕਾਰਡ ਦੇ ਲਈ। ਜਦ ਤੱਕ ਉਹਦਾ ਨਤੀਜਾ ਜਿਹੜਾ ਉਹ ਨਹੀਂ ਆ ਜਾਂਦਾ ਤਦ ਤੱਕ ਸਾਂਭ ਕੇ ਰੱਖੇ। ਤਾਂ ਮਤਲਬ ਜੇ ਤੁਸੀਂ ਈਮੇਲ ਰਾਹੀਂ ਨਹੀਂ ਭੇਜ ਸਕਦੇ ਤਾਂ ਤੁਸੀਂ ਆਪਣੇ ਨੇੜੇ ਕਿਸੇ ਕਾਲਜ ਦੇ ਵਿੱਚ ਆਪਣੀ ਆਨਸਰ ਸ਼ੀਟ ਨੂੰ ਸਬਮਿਟ ਕਰਵਾਓ ਨਾ ਤੇ ਨਾਲ ਹੀ ਰਸੀਦ ਲਿਆਉਣਾ ਤੇ ਉਹ ਰਸੀਦ ਨੂੰ ਆਪਣੇ ਨਤੀਜਾ ਆਉਣ ਤੱਕ ਜਿਹੜੀ ਆ ਉਹ ਸੰਭਾਲ ਕੇ ਰੱਖਣਾ। ਜਮ੍ਹਾਂ ਕਰਵਾਏ ਉੱਤਰ ਪੱਤਰ ਦੇ ਨਾਲ ਉਹ ਸਪਸ਼ਟ ਰੂਪ ਵਿੱਚ ਡਿਸਟੈਂਸ ਐਜੂਕੇਸ਼ਨ ਵਿਭਾਗ ਤੁਹਾਨੂੰ, ਜਦ ਤੁਸੀਂ ਕਾਲਜ 'ਚ ਜਾਓਗੇ ਔਰ ਆਪਣੀ ਆਨਸਰ ਸ਼ੀਟ ਸਬਮਿਟ ਕਰਵਾਉਣ ਜਾਓਗੇ ਤਾਂ ਤੁਸੀਂ ਉੱਥੇ ਕੀ ਲਿਖਵਾ ਕੇ ਆਓਗੇ, ਤਾਂ ਤੁਸੀਂ ਸਪੈਸ਼ਲ ਲਿਖਵਾ ਕੇ ਆਓਗੇ ਡਿਸਟੈਂਸ ਐਜੂਕੇਸ਼ਨ ਵਿਭਾਗ, ਆਪਣਾ ਰੋਲ ਨੰਬਰ, ਵਿਸ਼ਾ, ਕਲਾਸ, ਪੇਪਰ, ਮਿਤੀ, ਮੋਬਾਈਲ ਨੰਬਰ ਜ਼ਰੂਰ ਦਰਜ ਕਰਵਾਏਗਾ। ਤੇ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਉੱਥੇ ਜ਼ਰੂਰ ਦਰਜ ਕਰਵਾ ਕੇ ਆਉਣੀਆਂ ਨੇ। ਇਹ ਕੰਮ ਪੇਪਰ ਦਾ ਸਮਾਂ ਖਤਮ ਹੋਣ ਤੋਂ ਤੁਰੰਤ ਬਾਅਦ ਉਸੇ ਦਿਨ ਹੀ ਕਰਨਾ ਲਾਜ਼ਮੀ ਹੈ, ਨਹੀਂ ਤਾਂ ਸਵੀਕਾਰ ਨਹੀਂ ਕੀਤਾ ਜਾਵੇਗਾ ਅਤੇ ਪੇਪਰ ਵਿੱਚ ਗੈਰ ਹਾਜ਼ਰ ਮੰਨਿਆ ਜਾਵੇਗਾ। ਤਾਂ ਉਸੇ ਦਿਨ ਤੁਸੀਂ ਪੇਪਰ ਦਾ ਸਮਾਂ ਖਤਮ ਹੋਣ ਤੋਂ ਤੁਰੰਤ ਬਾਅਦ ਜਿਹੜਾ ਹੈ ਉਸੇ ਦਿਨ ਹੀ ਜਿਹੜਾ ਇਹ ਇੱਥੇ ਸਬਮਿਟ ਕਰਵਾ ਕੇ ਆਓਗੇ। 12ਵਾਂ ਪੁਆਇੰਟ ਜਿਹੜਾ ਇੱਥੇ ਦਿੱਤਾ ਹੋਇਆ, ਜੇਕਰ ਵਿਦਿਆਰਥੀ ਦੇ ਘਰ ਨੇੜੇ ਕੋਈ ਕਾਲਜ ਨਹੀਂ ਹੈ ਤਾਂ ਉਹ ਆਪਣਾ ਉੱਤਰ ਪੱਤਰ ਡਿਪਟੀ ਰਜਿਸਟਰਾਰ, ਡਿਸਟੈਂਸ ਐਜੂਕੇਸ਼ਨ ਵਿਭਾਗ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਪਤੇ ਤੇ ਸਪੀਡ ਪੋਸਟ ਕਰਵਾ ਸਕਦਾ ਹੈ, ਪਰੰਤੂ ਇਹ ਵੀ ਪੇਪਰ ਵਾਲੇ ਦਿਨ ਹੀ ਕਰਵਾਉਣਾ ਹੋਵੇਗਾ। ਲਿਫਾਫੇ ਦੇ ਉੱਪਰ ਪੇਪਰ ਅਤੇ ਕਲਾਸ ਬਾਰੇ ਪੂਰੀ ਜਾਣਕਾਰੀ ਅਤੇ ਮੋਬਾਈਲ ਨੰਬਰ, ਰੋਲ ਨੰਬਰ ਜ਼ਰੂਰ ਲਿਖਿਆ ਜਾਵੇ। ਸਪੀਡ ਪੋਸਟ ਹੀ ਕਰਵਾਈ ਜਾਵੇ, ਸਧਾਰਨ ਡਾਕ ਦਾ ਪ੍ਰਯੋਗ ਨਾ ਕੀਤਾ ਜਾਵੇ। ਸਪੀਡ ਪੋਸਟ ਦੀ ਰਸੀਦ ਵਿਦਿਆਰਥੀ ਆਪਣਾ ਨਤੀਜਾ ਆਉਣ ਤੱਕ ਸੰਭਾਲ ਕੇ ਰੱਖੇ। ਉਹ ਇਹ ਗੱਲ ਵੀ ਚੇਤੇ ਰੱਖੇ ਕਿ ਸਪੀਡ ਪੋਸਟ ਦਿਨ ਦੇ ਕੇਵਲ 3 ਵਜੇ ਤੱਕ ਹੁੰਦੀ ਹੈ। ਤਾਂ ਇੱਥੇ ਗੱਲ ਕੀਤੀ ਗਈ ਹੈ ਕਿ ਅਗਰ ਤੁਹਾਡੇ ਨੇੜੇ ਕੋਈ ਕਾਲਜ ਵੀ ਨਹੀਂ ਹੈ, ਤੁਸੀਂ ਈਮੇਲ ਦੇ ਥਰੂ ਵੀ ਡਿਸਟੈਂਸ ਵਾਲੇ ਜਿਹੜੇ ਨਹੀਂ ਕਰਵਾ ਸਕਦੇ, ਨਹੀਂ ਭੇਜ ਸਕਦੇ, ਤਾਂ ਫਿਰ ਤੁਸੀਂ ਯੂਨੀਵਰਸਿਟੀ ਨੂੰ ਸਿੱਧੀ ਸਪੀਡ ਪੋਸਟ ਕਰਵਾ ਸਕਦੇ ਹੋ। ਸਪੀਡ ਪੋਸਟ ਦਾ ਜਿਹੜਾ ਲਿਫਾਫਾ ਹੈਗਾ ਉਸ ਦੇ ਉੱਤੇ ਤੁਸੀਂ ਆਪਣਾ ਪੇਪਰ, ਆਪਣਾ ਕਲਾਸ, ਮੋਬਾਈਲ ਨੰਬਰ, ਰੋਲ ਨੰਬਰ ਜ਼ਰੂਰ ਲਿਖਿਆ ਜਾਵੇ ਤੇ ਉਸਨੂੰ ਸਪੀਡ ਪੋਸਟ ਦੀ ਜਿਹੜੀ ਰਸੀਦ ਹੋਏਗੀ ਤੁਸੀਂ ਆਪਣੇ ਨਤੀਜੇ ਤੱਕ ਸੰਭਾਲ ਕੇ ਰੱਖਣੀ ਹੈ। ਸਪੀਡ ਪੋਸਟ ਉਸੇ ਦਿਨ ਕਰਵਾਉਣੀ ਹੈ ਤੇ ਇਹ ਪੋਸਟ ਆਫਿਸ ਤੋਂ ਸਵੇਰੇ 3 ਵਜੇ ਤੱਕ ਹੀ ਹੁੰਦੀ ਹੈ, ਮਤਲਬ ਦੁਪਹਿਰ ਦੇ 3 ਵਜੇ ਤੱਕ ਹੀ ਹੁੰਦੀ ਹੈ। ਉਸ ਤੋਂ ਬਾਅਦ ਫਿਰ ਸਪੀਡ ਪੋਸਟ ਨਹੀਂ ਹੁੰਦੀ, ਇਸ ਗੱਲ ਦਾ ਧਿਆਨ ਰੱਖਿਆ ਜਾਵੇ। ਬਾਕੀ ਇਹ ਸਾਰੀ ਸਪੀਡ ਪੋਸਟ ਜਾਂ ਰਜਿਸਟਰਡ ਪੋਸਟ ਕਿਵੇਂ ਕਰਨੀ ਹੁੰਦੀ ਹੈ, ਇੱਥੇ ਤੱਕ ਕਿਹਾ ਗਿਆ ਕਿ ਇਕੱਲੀ ਤੁਹਾਨੂੰ ਸਪੀਡ ਪੋਸਟ ਕਰਨੀ ਹੈ ਤੇ ਸਾਰੀ ਕਿਵੇਂ ਹੁੰਦੀ ਹੈ ਇਸ ਦੀ ਅਲੱਗ ਤੋਂ ਇੱਕ ਵੀਡੀਓ ਮੈਨੇ ਬਣਾਈ ਹੈ, ਸਪੈਸ਼ਲ ਵੀਡੀਓ, ਜਿਸ ਦੇ ਵਿੱਚ ਮੈਨੇ ਸਾਰਾ ਇਹੀ ਸਮਝਾਇਆ ਕਿ ਕਿਸ ਤਰ੍ਹਾਂ ਤੁਸੀਂ ਬਣਾਉਣੀ ਹੈ। ਔਰ ਇਹ ਕਰਵਾਉਣ ਲਈ, ਸਪੀਡ ਪੋਸਟ ਕਰਵਾਉਣ ਲਈ, ਅਗਰ ਤੁਹਾਨੂੰ ਸਪੀਡ ਪੋਸਟ ਕਰਵਾਉਣੀ ਹੈ ਤਾਂ ਉਸਦੇ ਲਈ ਤੁਹਾਨੂੰ ਪੇਪਰ ਸ਼ੁਰੂ ਹੋਣ ਤੋਂ ਪਹਿਲਾਂ ਹੀ ਕੁਝ ਤਿਆਰੀਆਂ ਕਰਕੇ ਰੱਖ ਲਓ ਤਾਂ ਕਿ ਫਿਰ ਥੋੜਾ ਟਾਈਮ ਵੇਸਟ ਨਾ ਹੋਵੇ। ਤਾਂ ਉਹ ਸਾਰੀਆਂ ਕੀ ਚੀਜ਼ਾਂ ਨੇ, ਕਿਵੇਂ ਪੋਸਟ ਕਰਾਉਣੀਆਂ, ਕਿਹੜੀ ਤਿਆਰੀਆਂ ਪਹਿਲਾਂ ਕਰਕੇ ਰੱਖਣੀਆਂ ਨੇ, ਉਸਦੀ ਵੀਡੀਓ ਆਲਰੇਡੀ ਬਣੀ ਹੋਈ ਹੈ। ਉਸਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ 'ਚ ਮਿਲ ਜਾਏਗਾ। ਉਹ ਤੁਸੀਂ ਕਮਿਊਨਿਟੀ ਟੈਬ 'ਤੇ ਵੀ ਜਾ ਕੇ ਦੇਖ ਸਕਦੇ ਹੋ, ਆਈ ਬਟਨ 'ਤੇ ਕਲਿੱਕ ਕਰਕੇ ਵੀ ਦੇਖ ਸਕਦੇ ਹੋ। ਤਾਂ ਮੈਂ ਤੁਹਾਨੂੰ ਦੱਸਾਂਗੀ ਕਿ ਜ਼ਰੂਰ ਇਸ ਨੂੰ, ਇੱਕ ਵੀਡੀਓ ਨੂੰ ਇੱਕ ਵਾਰ ਜ਼ਰੂਰ ਦੇਖ ਲਿਓ ਤਾਂ ਕਿ ਤੁਹਾਡੀ ਕੋਈ ਚੀਜ਼ ਜਿਹੜੀ ਆ ਉਹ ਮਿਸ ਨਾ ਹੋ ਜਾਵੇ। ਉਸ ਤੋਂ ਬਾਅਦ ਆਪਾਂ ਦੇਖਦੇ ਹਾਂ 13ਵਾਂ ਪੁਆਇੰਟ, ਜਿਹੜੇ ਵਿਦਿਆਰਥੀ ਉੱਤਰ ਪੱਤਰ ਈਮੇਲ ਰਾਹੀਂ ਨਾ ਭੇਜ ਕਿਸੇ ਕਾਲਜ ਵਿੱਚ ਜਾਂ ਸਪੀਡ ਪੋਸਟ ਰਾਹੀਂ ਭੇਜਦੇ ਹਨ, ਜੇਕਰ ਉਹਨਾਂ ਦੇ ਉੱਤਰ ਪੱਤਰ ਸਮੇਂ ਸਿਰ ਵਿਭਾਗ ਵਿੱਚ ਪ੍ਰਾਪਤ ਨਹੀਂ ਹੁੰਦੇ ਤਾਂ ਵਿਭਾਗ ਦੀ ਕੋਈ ਜ਼ਿੰਮੇਵਾਰੀ ਨਹੀਂ ਹੋਏਗੀ। ਤਾਂ ਅਗਰ ਤੁਸੀਂ ਸਪੀਡ ਪੋਸਟ ਕਰਵਾਉਂਦੇ ਹੋ ਜਾਂ ਕੋਈ ਕਾਲਜ ਦੁਆਰਾ ਤੁਸੀਂ ਆਪਣੀ ਆਨਸਰ ਸ਼ੀਟਸ ਭਜਵਾਉਂਦੇ ਹੋ ਤੇ ਉਹ ਤੁਹਾਡੇ ਟਾਈਮ ਸਿਰ ਯੂਨੀਵਰਸਿਟੀ ਨਹੀਂ ਪਹੁੰਚਦੀਆਂ ਤਾਂ ਉਹਦੀ ਜ਼ਿੰਮੇਵਾਰੀ ਤੁਹਾਡੀ ਆਪਦੀ ਹੋਏਗੀ, ਯੂਨੀਵਰਸਿਟੀ ਦੀ ਜ਼ਿੰਮੇਵਾਰੀ ਨਹੀਂ ਹੋਏਗੀ। ਉਸ ਤੋਂ ਬਾਅਦ ਆਪਾਂ ਪੜ੍ਹਦੇ ਹਾਂ 14ਵਾਂ ਪੁਆਇੰਟ, ਜੇਕਰ ਵਿਦਿਆਰਥੀ ਕੰਟੇਨਮੈਂਟ ਏਰੀਆ ਦੇ ਵਿੱਚ ਆਉਂਦਾ ਜਾਂ ਕਰੋਨਾ ਪੋਜ਼ਿਟਿਵ ਹੋਣ ਕਰਕੇ ਉਹ ਪੇਪਰ ਨਹੀਂ ਦੇ ਸਕਦਾ ਤਾਂ ਉਸ ਬਾਰੇ ਉਹ ਸਬੂਤ ਸਮੇਤ ਵਿਭਾਗ ਜਾਂ ਯੂਨੀਵਰਸਿਟੀ ਨੂੰ ਪ੍ਰੀਖਿਆ ਸ਼ਾਖਾ ਨੂੰ ਲਿਖਤੀ ਜਾਂ ਈਮੇਲ ਰਾਹੀਂ ਪ੍ਰੀਖਿਆ ਸ਼ੁਰੂ ਹੋਣ ਤੋਂ ਪਹਿਲਾਂ ਸੂਚਿਤ ਕਰ ਦੇਵੇ ਤਾਂ ਜੋ ਵਿਦਿਆਰਥੀ ਅਗਲੀਆਂ ਹੋਣ ਵਾਲੀਆਂ ਪ੍ਰੀਖਿਆਵਾਂ ਵਿੱਚ ਬੈਠ ਸਕੇ। 15ਵਾਂ ਪੁਆਇੰਟ ਅੱਗੇ ਆ ਜਾਂਦਾ ਹੈ ਕਿ ਵਿਦਿਆਰਥੀ ਲਗਾਤਾਰ ਵਿਭਾਗ ਦੀ ਵੈਬਸਾਈਟ ਜਿਹੜੀ ਡਿਸਟੈਂਸ ਐਜੂਕੇਸ਼ਨ ਵਾਲੀ ਹੈ ਅਤੇ ਯੂਨੀਵਰਸਿਟੀ ਦੀ ਪ੍ਰੀਖਿਆ ਸ਼ਾਖਾ ਦੀ ਵੈਬਸਾਈਟ ਚੈੱਕ ਕਰਦੇ ਰਹਿਣ। ਡਿਸਟੈਂਸ ਐਜੂਕੇਸ਼ਨ ਦੇ ਵਿਦਿਆਰਥੀ ਨੂੰ ਜੇਕਰ ਪ੍ਰਸ਼ਨ ਪੱਤਰ ਡਾਊਨਲੋਡ ਕਰਨ ਸੰਬੰਧੀ ਕੋਈ ਮੁਸ਼ਕਿਲ ਆਉਂਦੀ ਹੈ ਤਾਂ ਉਹ ਆਪਣੇ ਸੰਬੰਧਿਤ ਅਧਿਆਪਕ ਨਾਲ ਉਸੇ ਸਮੇਂ ਸੰਪਰਕ ਕਰਨ। ਉਹਨਾਂ ਦੀ ਸਹੂਲਤ ਲਈ ਕੁਝ ਮੋਬਾਈਲ ਨੰਬਰ ਵੀ ਵਿਭਾਗ ਵੈਬਸਾਈਟ 'ਤੇ ਦਿੱਤੇ ਜਾਣਗੇ। ਤਾਂ ਕੁਛ ਨੰਬਰ ਜਿਹੜੇ ਹੈਗੇ ਆ ਉਹ ਵਿਭਾਗ ਦੀ ਵੈਬਸਾਈਟ 'ਤੇ ਦਿੱਤੇ ਜਾਣਗੇ, ਉੱਥੇ ਤੁਸੀਂ ਕੰਟੈਕਟ ਕਰਕੇ ਅਗਰ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਤੁਸੀਂ ਪੁੱਛ ਸਕਦੇ ਹੋ। ਵੈਸੇ ਮੈਂ ਤੁਹਾਨੂੰ ਦੱਸ ਦੇਵਾਂ, ਲਾਸਟ ਟਾਈਮ ਜਦੋਂ ਸੈਪਟੰਬਰ ਦੇ ਵਿੱਚ ਲਾਸਟ ਸਮੈਸਟਰ ਜਾਂ ਲਾਸਟ ਈਅਰ ਵਾਲਿਆਂ ਦੇ ਪੇਪਰ ਹੋਏ ਸੀ, ਉਸ ਟਾਈਮ ਡਿਸਟੈਂਸ ਐਜੂਕੇਸ਼ਨ ਵਾਲਿਆਂ ਦੇ ਵੀ ਜਿਹੜੇ ਹੈਗੇ ਆ ਵਟਸਐਪ ਗਰੁੱਪ ਬਣਾਏ ਗਏ ਸੀ ਟੀਚਰਸ ਦੁਆਰਾ। ਇਸ ਵਾਰ ਬਣਾਏ ਗਏ ਜਾਂ ਨਹੀਂ ਇਹ ਮੈਂ ਨਹੀਂ ਕਹਿ ਸਕਦੀ, ਲੇਕਿਨ ਉਸ ਟਾਈਮ ਬਣਾਏ ਗਏ ਸੀ, ਡਿਸਟੈਂਸ ਵਾਲਿਆਂ ਦੇ ਵੀ ਬਣਾਏ ਗਏ ਸੀ। ਮੇਬੀ ਇੱਕ ਪੇਪਰ ਤੋਂ ਬਾਅਦ 'ਚ ਦੂਜੇ ਪੇਪਰ ਬਣ ਜਾਣ, ਲੇਕਿਨ ਬਣਾਏ ਗਏ ਸੀ, ਜਿਸ ਦੇ ਵਿੱਚ ਤੁਸੀਂ ਆਪਣੇ ਕੰਸਰਨ ਟੀਚਰ ਨੂੰ ਵੀ ਕੰਟੈਕਟ ਕਰ ਸਕਦੇ ਹੋ ਉੱਥੇ। ਬਾਕੀ ਇਸ ਵੈਬਸਾਈਟ 'ਤੇ ਜਿਹੜੀ ਹੈਗੀ ਹੈ ਡਿਸਟੈਂਸ ਐਜੂਕੇਸ਼ਨ, ਉੱਥੇ ਵੀ ਕੁਛ ਨੰਬਰ ਦਿੱਤੇ ਜਾਣਗੇ ਟੀਚਰਸ ਦੇ, ਜਿੱਥੇ ਤੁਸੀਂ ਜਾ ਕੇ ਉਹਨਾਂ ਨਾਲ ਅਗਰ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਤੁਸੀਂ ਉੱਥੇ ਜਾ ਕੇ ਕੰਟੈਕਟ ਕਰ ਸਕਦੇ ਹੋ।
ਇਸ ਤੋਂ ਇਲਾਵਾ ਆਪਾਂ 15 ਪੁਆਇੰਟ ਜਿਹੜੇ ਡਿਸਕਸ ਕੀਤੇ ਆ, ਇਹਨਾਂ ਦੇ ਵਿੱਚ ਅਗਰ ਤੁਹਾਨੂੰ ਫਿਰ ਵੀ ਕਿਤੇ ਕੋਈ ਕੁਐਰੀ ਆਉਂਦੀ ਹੈ, ਤੁਹਾਨੂੰ ਕੋਈ ਚੀਜ਼ ਨਹੀਂ ਸਮਝ ਆਉਂਦੀ, ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਅੱਗੇ ਆਪਾਂ ਦੇਖਦੇ ਹਾਂ 16ਵਾਂ ਨੰਬਰ। ਦੇਖੋ ਪਹਿਲਾ ਜਿਹੜਾ ਤੁਹਾਨੂੰ ਜੋ 16 ਸ਼ੀਟਾਂ ਲਗਾਉਣੀਆਂ, ਉੱਥੇ ਪਹਿਲਾ ਪੇਜ ਜਿਹੜਾ ਲਗਾਉਣਾ, ਉੱਥੇ ਜਿਹੜਾ ਕੁਛ ਤੁਹਾਨੂੰ ਲਿਖਣਾ ਹੈ, ਜੋ ਕੁਛ ਤੁਹਾਨੂੰ ਉਹਦੇ ਆਪਣਾ ਨਾਮ ਵਗੈਰਾ ਲਿਖਣਾ ਹੈ, ਤਾਂ ਉਹ ਥੱਲੇ ਫਾਰਮੈਟ ਦਿੱਤਾ ਹੋਇਆ, ਤੁਹਾਨੂੰ ਇਸ ਫਾਰਮੈਟ ਦੇ ਵਿੱਚ ਸਾਰਾ ਕੁਛ ਜਿਹੜਾ ਉੱਥੇ ਲਿਖਣਾ ਹੈ। ਨਾਮ, ਕਲਾਸ, ਪ੍ਰੀਖਿਆ ਰੋਲ ਨੰਬਰ ਸ਼ਬਦਾਂ ਵਿੱਚ, ਅੱਖਰਾਂ ਵਿੱਚ, ਵਿਸ਼ਾ, ਪੇਪਰ ਆਪਸ਼ਨ। ਅੱਛਾ, ਪੇਪਰ ਆਪਸ਼ਨ ਦਾ ਬਹੁਤ ਮੈਨੂੰ ਕੁਐਸਚਨ ਆਉਂਦਾ ਕਿ ਪੇਪਰ ਆਪਸ਼ਨ ਜਿਹੜਾ ਇਹਦੇ ਵਿੱਚ ਕੀ ਭਰਨਾ ਹੈ। ਦੇਖੋ ਮੰਨ ਲਓ ਜਿਵੇਂ ਤੁਸੀਂ BA ਦੇ ਸਟੂਡੈਂਟ ਹੋ ਅਤੇ ਤੁਹਾਨੂੰ ਹਿਸਟਰੀ ਸਬਜੈਕਟ ਲਿੱਤਾ ਹੋਇਆ, ਤਾਂ ਪੇਪਰ ਤੁਹਾਡਾ BA ਹੋ ਜਾਏਗਾ ਅਤੇ ਆਪਸ਼ਨ ਤੁਹਾਡਾ ਹਿਸਟਰੀ ਹੋ ਜਾਏਗਾ। ਤਾਂ ਇੱਦਾਂ ਤੁਹਾਨੂੰ ਇੱਥੇ ਲਿਖਣਾ ਹੈ ਪੇਪਰ ਆਪਸ਼ਨ। ਪੇਪਰ ਹੋ ਜਾਏਗਾ BA ਅਤੇ ਆਪਸ਼ਨ ਹੋ ਜਾਏਗਾ ਤੁਹਾਡਾ ਹਿਸਟਰੀ। ਮੀਡੀਅਮ, ਉਸ ਤੋਂ ਬਾਅਦ ਪੇਪਰ ਕੋਡ, ਮਿਤੀ, ਵਰਤੇ ਗਏ ਕੁੱਲ ਪੰਨੇ, ਮੋਬਾਈਲ ਨੰਬਰ ਅਤੇ ਵਿਦਿਆਰਥੀ ਦੇ ਹਸਤਾਖਰ। ਤਾਂ ਇਹ ਸਾਰਾ ਜਿਹੜਾ ਫਾਰਮੈਟ ਹੈ ਆਪਣੀ ਆਨਸਰ ਸ਼ੀਟ ਦੇ ਸਾਹਮਣੇ ਤੁਹਾਨੂੰ ਇਸ ਤਰ੍ਹਾਂ ਬਣਾਉਣਾ ਹੈ। ਉਸ ਤੋਂ ਬਾਅਦ 17ਵਾਂ ਪੁਆਇੰਟ ਜਿਹੜਾ ਹੈਗਾ, ਇਹਨਾਂ ਪ੍ਰੀਖਿਆਵਾਂ ਵਿੱਚ ਰੀਵੈਲਿਊਸ਼ਨ ਅਤੇ ਰੀਚੈਕਿੰਗ ਦੀ ਸੁਵਿਧਾ ਨਹੀਂ ਦਿੱਤੀ ਜਾਵੇਗੀ। ਇਹਦਾ ਜਦੋਂ ਵੀ ਰਿਜ਼ਲਟ ਆਏਗਾ ਉਹਨਾਂ ਨੂੰ ਤੁਸੀਂ ਰੀਵੈਲਿਊਸ਼ਨ ਔਰ ਰੀਚੈਕਿੰਗ ਨਹੀਂ ਭਰ ਸਕਦੇ। ਇਸ ਕੀ ਜੀ ਡਿਟੇਲਡ ਇਨਫੋਰਮੇਸ਼ਨ ਜਿਹੜੇ ਡਿਸਟੈਂਸ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਜਾਰੀ ਕੀਤੀਆਂ ਗਈਆਂ ਸੀਗੀਆਂ, ਸਪੈਸ਼ਲੀ ਡਿਸਟੈਂਸ ਵਾਲੇ ਵਿਦਿਆਰਥੀਆਂ ਲਈ। ਆਪ ਨੇ ਧਿਆਨ ਨਾਲ ਸੁਣੀਆਂ ਹੋਣਗੀਆਂ, ਚੰਗੀ ਤਰ੍ਹਾਂ ਪੜ੍ਹੀਆਂ ਹੋਣਗੀਆਂ। ਅਤੇ ਜੇ ਫਿਰ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ, ਤੁਸੀਂ ਕਦੀ ਵੀ ਕਿਸੇ ਵੀ ਤਰ੍ਹਾਂ ਦਾ ਆਪਣਾ ਕੁਐਸਚਨ ਜਿਹੜਾ ਉਹ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਅਤੇ ਵੀਡੀਓ ਨੂੰ ਪਲੀਜ਼ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਸਭ ਦੇ ਹੀ ਮਾਈਂਡ ਦੇ ਵਿੱਚ ਜਿਹੜੇ ਡਾਊਟਸ ਹੁੰਦੇ ਆ, ਪਹਿਲੀ ਵਾਰ ਪੇਪਰ ਹੋ ਰਿਹਾ ਆਨਲਾਈਨ ਫਸਟ ਸਮੈਸਟਰ ਵਾਲਿਆਂ ਦੇ ਜਾਂ ਥਰਡ ਸਮੈਸਟਰ ਵਾਲਿਆਂ ਦੇ, ਤਾਂ ਉਹਨਾਂ ਦੇ ਮਨ ਦੇ ਵਿੱਚ ਅਗਰ ਕੋਈ ਡਾਊਟ ਹੈਗਾ ਤਾਂ ਉਹ ਕਲੀਅਰ ਹੋ ਸਕੇ। ਅਤੇ ਨਾਲ ਹੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀ ਲੇਟੈਸਟ ਵੀਡੀਓਜ਼ ਦੀ ਅਪਡੇਟ ਟਾਈਮ ਸਿਰ ਮਿਲ ਜਾਏ। ਥੈਂਕ ਯੂ।